खबर नजर सत श्री अकाल जी। प्रोग्राम खबर ते नजर हरजिंदर वालिया शो विच तुहाडा स्वागत। प्यारे दर्शको, गवर्नर पंजाब श्री बनवारी लाल पुरोहित ते पंजाब मंत्री भगवंत सिंह मान दोवां दा टकराव लगातार वध रहा है ते हुण इक होर चिट्ठी लिखी है गवर्नर पंजाब ने पुरोहित साहब ने ते कहंदे की दे चिट्ठी दे विच इस बार तो उन्होंने सलाह दे नाल नाल चेतावनी भी देती कहंदे कि जे तुसी मेरियां चिट्ठियां दा जवाब नहीं दंदे ते तुसी उलंघना करदे जाओगे 167 बी जड़ा मेरा हक है उसकी, तो फिर मैं जड़ा आर्टिकल 356 है ना मुताबक राष्ट्रपति सरकार तोड़न की जी है सिफारिश कर सकता। ये तुहानू प्यारे दर्शकों दस दईए कि जड़ा 356 है वैसे तो बहुत बार पंजाब से लगे पैपसू वेले तो शुरू होया हुआ राही जी है सरकार तोड़ दी जाती है तो गवर्नरी राज आ जाता हों गल की है। आपां इस खबर नूं तीन हिस्सों च लवांगे। पहले हिस्से दे विच जो फैक्ट है जो चिट्ठी लिखी है, दूजा आपां नजरिया लवांगे गवर्नर दा, तीजा मुख्यमंत्री दा, फिर आपां दी टिप्पणी करांगे। इस तरीके नाल इह खबर वधिया तरीके नाल जिहड़ी है मैं समझदा हां कम्यूनिकेट होएगी। हुण की कहिंदे ने चिट्ठी दे विच गवर्नर पंजाब, वो कहते हैं देखो संविधान जिहड़े आर्टिकल 356 ते जां आईपीसी की धारा 124 है ये अधीन भी मैं कार्रवाई कर सकता। यह इंडियन पेनल कोड की धारा 124 यह भी बड़ी खतरनाक कहानी है, ये नाल अपराधिक जिहड़ा मामला दर्ज होंदा है। तो हुण अगे जाके तुहानू क्लीयर हो जाऊ भी ये क्यों कहा उन्होंने। हुण कहते की जे कहते बार बार मैं चिट्ठिया लिखिया तुहानू भगवंत मान जी, कई बारी तुहानू कहा कि तुसी मैं जो जानकारी मांगदा तो दे दो, क्योंकि संविधान मैनू ये हक दिंदा है। संविधान की धारा 167 बी है उहदे राही जो भी गवर्नर जानकारी मुख्यमंत्री तो मांगदा है वह देनी पैंदी है। हुण ना तो वह संविधान नूं तुसी मंनदे हो ते ना ही तुसी सुप्रीम कोर्ट ने जिहड़ी गल सुप्रीम कोर्ट ने भी तो कहा सी, तुहानू याद हो जदों पंजाब सरकार सुप्रीम कोर्ट च गई सी जिहड़ा सैशन दे हवाले नाल, ते उस वेले सुप्रीम कोर्ट ने कहा सी कि इजलास तो होगा पर दूजे पासे इन्हां नूं चिट्ठियां का जवाब देना चाहिए। एक उन्होंने होर मसला उठाया वो सी नशियां का, ये तीन गल्लां कीतियां। हुण फिर उन्होंने जिहड़ा तुसी कह रहे हो ना कि 124 किवें, वह ये कहिंदे ने कि मेरी तुसी बेइज्जती कर दिओ, इनसल्ट कर दिओ। किवें? जिहड़ी कल्ले गवर्नर की बनवारी लाल पुरोहित की इनसल्ट नहीं, वो चेयर की इनसल्ट है, ये कहिंदे ने। हुण किवें? देखो इन्हां दे कुछ टिप्पणियां मैं तुहानूं दस दिंदा। जिवें उन्होंने कहा सी मान साहब ने कि पता नहीं कित्थों आया, महाराष्ट्र तो है जां नागालैंड तो है, पता नहीं कित्थों आया, ये बेसी वाली गलत है। राज भवन दे जनाबे वाली नूं चोण लड़नी चाहीदी है, ये भी कहा सी मान साहब ने। फिर उन्होंने कहा सी वो मेरे हैलीकाप्टर का इस्तेमाल करते ने ते मैनूं ही बुरा भला कहिंदे, ये भी गल कही सी। वैसे वो गल नहीं समझो दी, जे कह दिंदे कि मुख्यमंत्री का हैलीकाप्टर फिर गल बनदी सी, मेरा हैलीकाप्टर च गल हुमे भी आ गया कि मैं ही मैं आ। खैर फिर वो कहिंदे उह गवर्नर दा काम, उन्हां दा काम सौ चुकाउणा हुंदा है, वह चुकवाती हुण क्यों दखल दिंदे ने, यह कहा। फिर वो तुहाडे सब दे याद हो विधान सभा विच दिखा के ना कहिंदा लव लैटर लिखी जांदा, यह बंदा वेहला ही है। हुण यह गल्लां नूं उन्होंने आपदी इनसल्ट फील की, यह उन्होंने कहा कि तुसी देख लो
फिर मैनू 124 च भी कार्रवाई कर सकता। मैं हूँ बार बार हवाला देते हैं 167 का संविधान की धारा 167 जिहड़ी जानकारी मंगी जाती है देनी चाहिए है। ये उन्होंने कहा इस पत्र दे विच भी हूँ कह दे भी मैनू जिहड़ियां शक्तियां संविधान ने दित्तियां ने उहदे मुताबक मैं मेरा फर्ज है कि मैं एक निरपक्ष इमानदार तरीके नाल जिहड़ी है सरकार चले इस काम की निगरानी मैं रखा। यह गल गवर्नर साहब ने चिट्ठी च लिखी तो हूँ जी गल उन्होंने कली यही नहीं फिर नशे के मामले तो उन्होंने बड़ा अहम नुकता उठाया जा तिखा हमला किया चिट्ठी कहते पंजाब दे विचों पांच चों एक व्यक्ति नशा करता है एक नशेड़ी है दवाइयां दी दुकानां ते शराब दे ठेकियां ते इह नशे बिकते ने सरकार दी असफलता है। पिंडां च लोक आप कियां बना के नशे दे विरुद्ध कार्रवाई कर रहे ने इह कहिंदे सरकार दी जिहड़ी संविधानक जिम्मेवारी है उहनूं पूरी करने च नाकाम है। अमन कानून की स्थिति भी ठीक नहीं उन्होंने फिर यह गल कह के नाल कहा है कि हाल ही एक जिहड़ी नारकोटिक्स कंट्रोल ब्यूरो ते चंडीगढ़ पुलिस ने सांझी कार्रवाई की सी लुधियाने के 66 शराब के ठेकियां च नशे की रिपोर्ट मिली सी उहदे बारे मैनूं जानकारी दिओ तुरंत दिओ। सो इस तरीके नाल गवर्नर साहब घेरदे ने ਇਹ ਚਿੱਠੀ ਰਾਹੀਂ ਮਾਨ ਸਾਹਿਬ ਨੇ। ਹੁਣ ਤਾਂ ਇਹ ਗੱਲ ਜਿਹੜੀ ਬਣਦੀ ਹੈ ਹੁਣ ਆਪਾਂ ਗੱਲ ਕਰੀਏ ਦੋ ਹਿੱਸੇ ਹੋਰ ਇਹਦੇ ਚ ਤੱਥ ਨੇ। ਦੇਖੋ ਗੱਲ ਬੜੀ ਸਪਸ਼ਟ ਹੈ ਗਵਰਨਰ ਸਾਹਿਬ ਜਿਹੜੇ ਨੇ ਉਹ ਜੋ ਗੱਲ ਕਹਿੰਦੇ ਨੇ ਇੱਕ ਬਿਲਕੁਲ ਸਹੀ ਹੈ ਕਿ ਗਵਰਨਰ ਦੇ ਜਿਹੜਾ ਅਹੁਦਾ ਉਹਦੀ ਇੱਕ ਗ੍ਰਹਿਮਾ ਹੁੰਦੀ ਹੈ ਉਹਨੂੰ ਬਰਕਰਾਰ ਰੱਖਣਾ ਚਾਹੀਦਾ ਤੂੰ ਤੜਾਕ ਤੇ ਨਹੀਂ। ਪੋਲੀਟੀਕਲ ਬੰਦਿਆਂ ਨੂੰ ਤੁਸੀਂ ਜੋ ਮਰਜ਼ੀ ਕਹੀ ਚੱਲੋ ਜੋ ਵੀ ਹੈ ਚਾਹੇ ਭਾਰਤੀ ਜਨਤਾ ਪਾਰਟੀ ਲਾਇਆ ਮਾਨ ਸਾਹਿਬ ਇਹ ਗੱਲ ਤਾਂ ਆਪਾਂ ਨੂੰ ਮੰਨਣੀ ਪਏਗੀ ਕਿ ਇਹ ਅਹੁਦੇ ਤੇ ਜਿਹੜਾ ਬੰਦਾ ਬੈਠਾ ਉਹਦੀ ਇੱਜ਼ਤ ਕਰਨੀ ਬਣਦੀ ਹੈ। ਵੈਸੇ ਵੀ ਤੁਸੀਂ ਇੱਕ ਦਿਨ ਕਹਿ ਤਾਂ ਮੂਡ ਹੁੰਦਾ ਤੁਹਾਡਾ ਵੀ ਕਿ ਜੀ ਇਹ ਤਾਂ ਬਜ਼ੁਰਗ ਬੰਦਾ ਜੋ ਮਰਜ਼ੀ ਕਹੀ ਚੱਲੇ ਉਮਰ ਦੇ ਹਿਸਾਬ ਨਾਲ ਵੀ ਅਹੁਦੇ ਦੇ ਹਿਸਾਬ ਨਾਲ ਵੀ ਇਹ ਕਿਹੜਾ ਬਿੱਲ ਹੈ ਆਹ ਕਰਦਾ ਹੈ ਇਹਨੂੰ ਕੁਛ ਨਹੀਂ ਪਤਾ ਇਹ ਕਿੱਥੋਂ ਆਇਆ ਹੈ ਸਭ ਨੂੰ ਪਤਾ ਕਿੱਥੋਂ ਆਇਆ ਜਾਂ ਕਿਵੇਂ ਆਉਂਦਾ ਹੈ। ਇੱਕ ਤਾਂ ਇਹ ਗੱਲ ਤੁਹਾਡੇ ਵੱਲੋਂ ਦੂਜਾ ਭਗਵੰਤ ਮਾਨ ਨੂੰ ਇਹ ਸੋਚਣਾ ਜ਼ਰੂਰ ਚਾਹੀਦਾ ਇਹਦਾ ਫਾਇਦਾ ਕੀ ਹੋ ਰਿਹਾ ਆਪਾਂ ਮਤਲਬ ਇਹਦਾ ਕੀ ਜਿਹੜੇ ਤੁਸੀਂ ਵਿਸ਼ੇਸ਼ ਇਜਲਾਸ ਬੁਲਾ ਕੇ ਲੋਕਾਂ ਦਾ ਟਾਈਮ ਲੋਕਾਂ ਦੀ ਐਨਰਜੀ ਲੋਕਾਂ ਦਾ ਐਸਾ ਲੋਕ ਬੈਠੇ ਰਹਿੰਦੇ ਟੀਵੀ ਦੇ ਸਾਹਮਣੇ ਲਾਈਵ ਤੁਹਾਡੀ ਫੋਟੋ ਦੇਖਣ ਲਈ ਲੇਕਿਨ ਜਿਹੜੇ ਵੀ ਉਦੋਂ ਤੁਸੀਂ ਬਿੱਲ ਪਾਸ ਕੀਤੇ ਹੁਣ ਤੁਸੀਂ ਐਸ ਜੀ ਪੀ ਸੀ ਦੇ ਮਾਮਲੇ 125 ਏ ਦਾ ਜਿਹੜਾ ਕਾਨੂੰਨ ਬਣਦੀ ਉਡੀਕ ਚ ਬਿੱਲ ਪਾਸ ਕੀਤਾ ਕਿੱਥੇ ਹੈ ਉਹ ਪਿਆ ਨਾ ਉੱਥੇ ਬਸ ਤੁਸੀਂ ਚਾਂਸਲਰ ਬਣਨ ਦੀ ਗੱਲ ਕੀਤੀ ਯੂਨੀਵਰਸਿਟੀਆਂ ਦੇ ਉਹ ਉੱਥੇ ਪਿਆ ਕੋਈ ਤੁਹਾਡਾ ਕਾਨੂੰਨ ਬਣ ਦਿੱਤਾ ਜਦੋਂ ਤੁਹਾਨੂੰ ਪਤਾ ਹੈ ਟਕਰਾਅ ਦੇ ਵਿੱਚ ਨਿਕਲਣਾ ਕੁਛ ਨਹੀਂ ਟਕਰਾਅ ਦਾ ਫਾਇਦਾ ਜਾਣਕਾਰੀ ਕਿਉਂ ਨਹੀਂ ਦਿੰਦੇ ਹੋਮੇ ਦੀ ਲੜਾਈ ਹੈ ਨਾ ਜੇ 167 ਦੇ ਤੁਹਾਨੂੰ ਕੁਛ ਕਹਿੰਦਾ ਤੁਸੀਂ ਆਪਦੀ ਜਾਣਕਾਰੀ ਦੇ ਸਕਦੇ ਹੋ ਤੁਹਾਡੇ ਉੱਥੇ ਅਫਸਰ ਬੈਠੇ ਨੇ ਉਹਦੇ ਨਾਲ ਗੱਲ ਰਾਬਤਾ ਰੱਖਿਆ ਜਾ ਸਕਦਾ ਭਗਵੰਤ ਮਾਨ ਜੀ ਦੇ ਕਿਤੇ ਨਾ ਕਿਤੇ ਲੱਗਦਾ ਕਿ ਇਹ ਜਿਹੜਾ ਰੋਕਣਾ ਕਿ ਮੈਂ ਨਹੀਂ ਦੇਣਾ ਇਹ ਹੋਮੇ ਦੀ ਗੱਲ ਨਜ਼ਰ ਆਉਂਦੀ ਹੈ ਜਿਹੜੀ ਸਿਆਸਤ ਹੈ ਜਾਂ ਜਿਹੜੀ ਇਹ ਜਿਸ ਅਹੁਦੇ ਤੇ ਬੈਠੀ ਹੈ ਦੋਨੇ ਸ਼ਖਸੀਅਤਾਂ ਉਹਨਾਂ ਚ ਈਗੋ ਨਹੀਂ ਆਉਣੀ ਚਾਹੀਦੀ ਉਹਨਾਂ ਚ ਉਹ ਜਿਹੜੀ ਸਰਪੰਚਾਂ ਵਾਲੀ ਇੱਕ ਦੂਜੇ ਦੇ ਖਿਲਾਫ ਬੋਲਣ ਵਾਲੀ ਗੱਲ ਠੀਕ ਬਿਲਕੁਲ ਇਸ ਕਰਕੇ ਨਹੀਂ ਲੱਗਦੀ ਕਿ ਉਹ ਕਿਹੜਾ ਪੋਲੀਟੀਕਲ ਪਾਰਟੀ ਵੱਲੋਂ ਹੋ ਰਿਹਾ ਹਾਲਾਂਕਿ ਉਹ ਇਹ ਪੋਲੀਟੀਕਲ ਪਾਰਟੀ ਦਾ ਲਾਇਆ ਹੋਇਆ ਜਿਹਦੇ ਨਾਲ ਲਗਾਤਾਰ ਕੇਜਰੀਵਾਲ ਸਾਹਿਬ ਦਾ ਆਂਕੜਾ ਛੱਤੀ ਦੇ ਰਿਹਾ ਹੁਣ ਤੱਕ ਉਵੇਂ ਪੰਜਾਬ ਚ ਹੋ ਗਿਆ ਇਹ ਤਾਂ ਹੈ ਪੱਖ ਹੁਣ ਦੂਜਾ ਪੱਖ ਵੀ ਹੈ ਕਿ ਗਵਰਨਰ ਪੰਜਾਬ ਜਦੋਂ ਇਹ ਕਹਿੰਦੇ ਨੇ ਕਿ ਮੈਂ ਸਰਕਾਰ ਤੋੜ ਦੂੰਗਾ ਇਹ ਤਾਂ 356 ਦਾ ਬਦਲ ਸਰਕਾਰ ਤੋੜਨ ਦਾ ਹੁੰਦਾ ਇੱਥੇ ਮਾਲਵਿੰਦਰ ਕੰਗ ਜਦੋਂ ਇਹ ਕਹਿੰਦੇ ਨੇ ਕਿ ਭਾਈ ਤੁਸੀਂ ਮਣੀਪੁਰ ਚ ਤੁਸੀਂ ਨਿਊ ਹਰਿਆਣਾ ਦੇ ਵਿੱਚ
ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਨੇ ਉੱਥੇ ਇੰਨਾ ਕੁਛ ਹੋ ਗਿਆ, ਉੱਥੇ ਤਾਂ ਗਵਰਨਰ ਨੂੰ ਕੁਛ ਨਹੀਂ ਕਹਿੰਦੇ, ਚਲੋ ਨੌਂ ਦੇ ਵੀ ਛੱਡੋ, ਲੇਕਿਨ ਮਣੀਪੁਰ ਕਿੱਥੇ ਸੋਚ ਸਕਦੇ ਹੋ ਕਿਸੇ ਹੋਰ ਦੀ ਸਰਕਾਰ ਹੁੰਦੀ, ਭਾਰਤੀ ਜਨਤਾ ਪਾਰਟੀ ਦੀ ਨਾ ਹੁੰਦੀ ਤਾਂ ਉੱਥੇ ਇਸ ਤਰ੍ਹਾਂ ਹੀ ਚੱਲਦਾ? ਉੱਥੇ ਤਾਂ ਹੁਣ ਤਾਂ ਸਰਕਾਰ ਤੋੜੀ ਹੁੰਦੀ ਉਹ, ਜਿਸ ਤਰੀਕੇ ਨਾਲ ਉੱਥੇ ਹਾਲਾਤ ਨੇ। ਸੋ ਇਹ ਗਵਰਨਰ ਸਾਹਿਬ ਦਾ ਇਹ ਡਰਾਉਣਾ, ਉਹ ਕਦੇ ਇਉਂ ਲੱਗਦਾ ਕਿ ਜਾਂ ਤਾਂ ਇਹ ਹੋਵੇ ਵੀ ਕਦੇ ਹੋਰ ਕੀਤਾ ਹੋਵੇ। ਵੈਸੇ ਸਰਕਾਰਾਂ ਨੂੰ ਜਿਵੇਂ ਭਾਰਤੀ ਜਨਤਾ ਪਾਰਟੀ ਨੂੰ ਤਾਂ 356 ਲਾਉਣ ਦੀ ਲੋੜ ਹੀ ਨਹੀਂ, ਮੱਧ ਪ੍ਰਦੇਸ਼ ਕਿਹੜੀ 356 ਲਾਈ ਹੈ, ਬਦਲਤੀ ਨਾ ਸਰਕਾਰ ਕਿੰਨੇ ਥਾਵਾਂ, ਜਿੱਥੇ ਆਪਰੇਸ਼ਨ ਲੋਟਸ ਜੀ ਨੂੰ ਕਹਿੰਦੇ ਨੇ ਉਹ। ਲੇਕਿਨ ਦੋਨੇ ਤਰਫਾਂ ਤੋਂ ਉਧਰੋਂ ਉਹਨਾਂ ਦੀ ਚੇਤਾਵਨੀ ਦੇਣਾ ਇਹਦੀ ਇੱਕ ਗੱਲ ਤੇ ਇਧਰੋਂ ਮਾਨ ਸਾਹਿਬ ਦਾ ਇਸ ਤਰ੍ਹਾਂ ਜਿਹੜੇ ਅਪ ਸ਼ਬਦ ਕਹਿਣਾ, ਮੈਂ ਇਹ ਸਮਝਦਾ ਅਪ ਸ਼ਬਦ ਕਹਿਣਾ ਤੇ ਜਾਣਕਾਰੀ ਨਾ ਦੇਣਾ, ਇਹ ਦੋਨੇ ਤਰਫੋਂ ਛੋਟੀਆਂ ਛੋਟੀਆਂ ਗੱਲਾਂ ਨੂੰ ਤੁਸੀਂ ਜੇ ਪਰੇ ਕਰਕੇ ਦੇਖੋਗੇ ਤਾਂ ਇਹ ਹਾਲਾਤ ਸਹੀ ਹੋ ਸਕਦੇ ਨੇ ਜਾਂ ਹੋਣੇ ਚਾਹੀਦੇ ਨੇ। ਪੰਜਾਬ ਦੇ ਹਿੱਤ ਇਹਦੇ ਚ ਹੀ ਨੇ, ਨਹੀਂ ਤਾਂ ਤੋਪਾਂ ਦੇ ਮੂੰਹ ਇੱਧਰ ਨੂੰ ਕਰ ਦਾਂਗੇ, ਮਾਨ ਸਾਹਿਬ ਤੋਪਾਂ ਤੋਂ ਡਰਦੇ ਨੇ, ਇਹ ਕਿਹੜੀਆਂ ਗੱਲਾਂ ਨੇ, ਇਹ ਕਿਉਂ ਹੋ ਰਹੀਆਂ ਨੇ? ਲੋਕ ਹੁਣ ਅੱਕ ਗਏ ਸਾਰੇ ਗੱਲਾਂ ਸੁਣਦੇ ਇੱਕ ਦੂਜੇ ਦੇ ਖਿਲਾਫ। ਤੁਸੀਂ ਮੁੱਦਿਆਂ ਦੀ ਗੱਲ ਕਰੋ, ਇੱਕ ਗਵਰਨਰ ਪੰਜਾਬ ਨੇ ਇੱਕ ਚੰਗੀ ਗੱਲ ਵੀ ਕੀਤੀ ਹੈ, ਘੱਟੋ ਘੱਟ ਸਰਕਾਰ ਨੇ ਜਿਹੜੀ ਨਹੀਂ ਕੀਤੀ, ਸਰਕਾਰ ਨੇ ਸਿਰਫ ਸ਼ਾਇਦ ਟਵੀਟ ਕੀਤਾ ਹੋ ਜਾਂ ਇੱਕ ਸਟੇਟਮੈਂਟ ਦਿੱਤੀ ਹੈ, ਲੇਕਿਨ ਗਵਰਨਰ ਪੰਜਾਬ ਨੇ ਉਹ ਵਾਪਸ ਕਰਾ ਤਾ ਜਿਹੜੀ ਦੁੱਗਣੀ ਪਾਰਕਿੰਗ ਫੀਸ ਚੰਡੀਗੜ੍ਹ ਦੀ ਸੀ। ਤੇ ਫਿਰ ਸਰਕਾਰ ਹੁਣ ਕੰਜੈਸ਼ਨ ਟੈਕਸ ਦੀ ਹੈ, ਉੱਥੇ ਵੀ ਸਰਕਾਰ ਚੁੱਪ ਹੈ। ਬਹੁਤ ਸਾਰੀਆਂ ਗੱਲਾਂ ਨੇ ਤੇ ਗਵਰਨਰ ਸਾਹਿਬ ਨੂੰ ਵੀ ਇਹਨਾਂ ਦੀ ਸੁਣਨੀ ਚਾਹੀਦੀ ਹੈ। ਜੇ ਬਾਕੀ ਪਾਰਟੀਆਂ ਨੂੰ ਦਫ਼ਤਰਾਂ ਦੀ ਜਗ੍ਹਾ ਮਿਲ ਗਈ, ਇਹਨਾਂ ਨੂੰ ਦੇ ਦੇਣੀ ਚਾਹੀਦੀ ਹੈ। ਦੋਨੇ ਪਾਸੇ ਕਿਤੇ ਨਾ ਕਿਤੇ ਮੈਂ ਸਮਝਦਾ ਉੱਧਰ ਭਾਰਤੀ ਜਨਤਾ ਪਾਰਟੀ ਦੀ ਸਿਆਸਤ ਹੋ ਰਹੀ ਹੈ, ਇੱਧਰ ਵੀ ਕੇਜਰੀਵਾਲ ਸਾਹਿਬ ਦੀ ਸਿਆਸਤ ਹੋ ਰਹੀ ਹੈ। ਖੈਰ ਆਪਾਂ ਅੱਗੇ ਵਧੀਏ। ਅਗਲੀ ਖ਼ਬਰ ਜਿਹੜੀ ਹੈ ਉਹ ਧਿਆਨ ਬਹੁਤ ਖਿੱਚਦੀ ਹੈ, ਭਾਵੇਂ ਕਿ ਉਹ ਖ਼ਬਰ ਜਿਹੜਾ ਹੈ ਉਹ ਉਸ ਤਰ੍ਹਾਂ ਨਹੀਂ। ਕਿਤੇ ਇੱਕ ਤਾਂ ਪੰਜਾਬ ਮੁੱਖ ਮੰਤਰੀ ਤੇ ਗਵਰਨਰ ਦੀ ਖ਼ਬਰ, ਅਗਲੀ ਖ਼ਬਰ ਨੰਬਰ 2 ਤੇ ਇਹ ਕਿਉਂ ਇੰਪੋਰਟੈਂਟ ਹੈ? ਨਹੀਂ, ਉਸਦਾ ਇੰਪੈਕਟ ਇੰਪੋਰਟੈਂਟ ਹੈ, ਨਹੀਂ ਤਾਂ ਇੱਕ ਸਬ ਇੰਸਪੈਕਟਰ SHO, ਇੱਕ ਇੰਸਪੈਕਟਰ ਜਾਂ ਇੱਕ ASI ਜਾਂ ਸਬ ਇੰਸਪੈਕਟਰ, ਉਹਦੀ ਖ਼ਬਰ ਦਾ ਕੀ? ਪਰ ਇੰਪੈਕਟ ਇਸ ਕਰਕੇ ਮਾੜਾ ਹੈ ਕਿ ਤੁਸੀਂ ਅੰਮ੍ਰਿਤਸਰ ਦੀ ਖ਼ਬਰ ਹੈ, ਇੱਕ ਵੀਡੀਓ ਵਾਇਰਲ ਹੋਈ ਹੈ ਜੇ ਤੁਸੀਂ ਦੇਖੀ ਹੋਊਗੀ, ਉਹਦੇ ਵਿੱਚ ਇੱਕ ਬੰਦਾ ਜਿਹੜਾ ਕੋਈ ਨੂੰ ਗੈਂਗਸਟਰ ਕਹਿੰਦਾ, ਕੋਈ ਦੜੇ ਸੱਟੇ ਵਾਲਾ ਕਹਿੰਦਾ, ਉਹ ਜਮਾਤ ਤੋਂ ਬਾਹਰ ਆਇਆ, ਪਾਰਟੀ ਦਿੱਤੀ ਹੈ ਤੇ ਪਾਰਟੀ ਦੇ ਵਿੱਚ ਜਿਸ ਤਰੀਕੇ ਨਾਲ ਪੁਲਿਸ ਵਾਲੇ ਨੱਚ ਰਹੇ ਨੇ, ਜਿਹਦੇ ਨਾਲ ਕੋਈ ਗਾਣੇ ਗਾਉਂਦਾ, ਕੋਈ ਨੱਚਦਾ, ਕੋਈ ਡਾਂਸ ਕਰਦਾ, ਇਹ ਵੀਡੀਓ ਵਾਇਰਲ ਹੋਈ ਹੈ। ਇਹ ਖ਼ਬਰ ਨੂੰ ਆਪਾਂ ਪੂਰੀ ਲੈਂਦੇ ਹਾਂ, ਬਿਲਕੁਲ ਉਹੀ ਗੱਲ ਹੈ ਜਿੱਥੇ ਕੁੱਤੀ ਤੇ ਚੋਰ ਰਲ ਜਾਂਦੇ ਨੇ, ਜਦੋਂ ਕ੍ਰਿਮੀਨਲਸ ਦੇ ਨਾਲ ਪੁਲਿਸ ਵਾਲੇ ਰਲ ਜਾਂਦੇ ਨੇ। ਜਿਹਦੀ ਗੱਲ ਹੁਣ ਕੀਤੀ ਹੈ ਅਮਨ ਕਾਨੂੰਨ ਦੀ ਸਥਿਤੀ, ਗਵਰਨਰ ਸਾਹਿਬ ਕਹਿੰਦੇ ਤੁਹਾਡੇ ਹੱਥ ਚ ਨਹੀਂ, ਤੁਸੀਂ ਨਾਕਾਮ ਹੋ, ਬਿਲਕੁਲ ਉਸੇ ਕਿਸਮ ਦੀ ਖ਼ਬਰ ਇਹ ਹੈ ਕਿ ਜਿਹੜਾ ਬੰਦੇ ਕ੍ਰਿਮੀਨਲ ਨੇ ਜਮਾਨਤ ਤੇ ਬਾਹਰ ਆਉਂਦਾ, ਪਾਰਟੀ ਦਿੰਦਾ, ਜਿਨ੍ਹਾਂ ਨੇ ਫੜਨਾ ਹੈ, ਜਿਨ੍ਹਾਂ ਨੇ ਕਾਬੂ ਕਰਨਾ ਇਹੋ ਜਿਹੇ ਬੰਦਿਆਂ ਨੂੰ, ਉਹਦੀ ਪਾਰਟੀ ਚ ਨੱਚਦੇ ਨੇ ਪੁਲਿਸ ਵਾਲੇ, ਔਰ ਨੱਚਦੇ ਇੱਕ ਨਹੀਂ ਕਈ ਅਫਸਰ ਨੇ ਪੁਲਿਸ ਦੇ, ਜਿਹੜੇ ਡਾਂਸ ਕਰਦੇ ਨੇ, ਗਾਣੇ ਗਾਉਂਦੇ ਨੇ, ਖੁਸ਼ੀਆਂ ਮਨਾ ਰਹੇ ਨੇ। ਕਾਹਦੀਆਂ ਖੁਸ਼ੀਆਂ? ਇਹੀ ਤਾਂ ਗੱਲ ਹੈ, ਵੀਡੀਓ ਹੋ ਗਈ ਵਾਇਰਲ, ਪੈ ਗਿਆ ਰੌਲਾ, ਔਰ ਤੁਸੀਂ ਦੇਖ ਸਕਦੇ ਹੋ ਤਸਵੀਰ ਚ, ਮਤਲਬ ਕਿ ਇਹ ਜਿਹੜਾ ਕ੍ਰਿਮੀਨਲ ਬਾਹਰ ਆਇਆ ਉਹਦੀ ਹੈ ਇਹ ਪਾਰਟੀ ਜਿਹਦੇ ਚ ਡਾਂਸ ਹੋ ਰਿਹਾ। ਤੇ ਫਿਰ ਸੁਸ਼ੀਲ ਰਿੰਕੂ, ਇਕਲੌਤੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਮੈਂਬਰ, ਉਹ ਕਹਿੰਦੇ DGP ਸਾਹਿਬ ਇਹ ਹੋ ਕੀ ਰਿਹਾ, ਇਹ ਚੱਲ ਕੀ ਰਿਹਾ, ਸਮਝ ਨਹੀਂ ਆਉਂਦਾ, ਕਿਉਂ ਪੁਲਿਸ ਦੀ ਬਦਨਾਮੀ ਤੁਸੀਂ ਕਰਾਉਂਦੇ ਹੋ? ਇਹ ਸੁਸ਼ੀਲ ਰਿੰਕੂ ਨੇ ਕਿਹਾ ਕਿ ਤੁਹਾਡੇ ਇਹ ਅਫਸਰ ਇੱਥੇ ਜਿਨ੍ਹਾਂ ਨੇ ਕੰਟਰੋਲ ਕਰਨਾ ਸੀ ਉਹਦਾ, ਉਹਨਾਂ ਨਾਲ ਰਲੇ ਹੋਏ ਨੇ, ਪੁਲਿਸ ਦਾ ਇਮੇਜ ਤੁਸੀਂ ਖਿਆਲ ਰੱਖੋ, ਲੋਕ ਪੁਲਿਸ ਤੇ ਵਿਸ਼ਵਾਸ ਕਿਵੇਂ ਕਰਨਗੇ? ਇਹ ਫਿਰ ਇੱਕ ਨਵੀਂ ਗੱਲ ਆ ਗਈ ਕਿ ਉਹਨਾਂ ਦੇ ਸਿਰਫ ਬਦਲੀਆਂ ਤਬਾਦਲੇ ਕੀਤੇ ਨੇ, ਐਕਸ਼ਨ ਕੋਈ ਨਹੀਂ ਲਿਆ। ਹੁਣ ਸ਼ਾਇਦ ਐਕਸ਼ਨ ਜਦੋਂ ਲੋਕ ਸਭਾ ਦੇ ਮੈਂਬਰ ਇਸ
आगे पिक्चर दे विच जदों उन्हें डीजीपी तो कह के शशि डुकू ने मंग कीती है, शायद कुछ अजे हुण गल उथी है कि इहदा कोई नहीं, पर इहदा पुलिस डिपार्टमेंट ते एक वड्डा असर पैंदा है कि आ देख हो की रहा है, लोकां दा विश्वास किवें बणूगा पुलिस ते जे इस तरह की गल होएगी। लोग तां पहले ही कहिंदे ने कि पुलिस जिहड़ी है उह जिहड़ी निरपक्ष हो के नहीं चलदी। हुण आओ आपां अगली खबर। अगली खबर हैगी है डेरा सच्चा सौदा, डेरा सिरसा। गुरमीत राम रहीम उसके नाल संबंधित ओरी जिहड़ी है मूंह बोली धी कह लो जां ओरी फिल्मां चो हीरोइन हनीप्रीत जिहड़ी अजकल डेरे दे ट्रस्ट दी इंचार्ज है। हनीप्रीत जिहड़ी है ओह हुण अपनी कोठी अपनी रिहायश बना रही है। कित्थे बना रही है? जिथे पहला डेरे दे विच तेरा वास हुंदा सी, तेरा वास नूं ढा के यह बनाई जा रही है इमारत। ये दो खबर दे दो एंगल ने। एक तां ये कि वह वास जिहड़े ढाई गई बिल्डिंग, ये वह बिल्डिंग है जिहदे विच उस इमारत दे विच बैठ के मीटिंगां होईयां जदों पंचकूला दे विच जिहड़ी उदू बाद हिंसा हुंदी है, जदों फड़िया जांदा गुरमीत राम रहीम रेप दे केस दे विच, उस वेले 29 बंदे शायद उह मरे सी। उदों वो सारी वो बिल्डिंग इस करके क्योंकि केस हाले चल रहा है, एक तां उहदे नाल संबंधित है ये बिल्डिंग। लेकिन रौला की पै गया? रौला पै गया हाई कोर्ट दे विच, गया है एक बंदा संजय झा। संजय झा साहब ने पटीशन पाई, कहिंदे ये जिहड़ी इमारत ढा के जिहड़ी नवीं इमारत बनाई जा रही है उहनूं कलश दा रूप दित्ता जा रहा है। ये पता नहीं इहो जिहियां गल्लां क्यों करदे ने। कलश तुहानूं पता है कि हिंदू धर्म दे विच कलश जिहड़ा है बड़ी पवित्र और देवी देवतिया की रहायश जा उहदे च मन्नी जांदी है, देवी देवतिया का निवास हुंदा उहदे विच कलश दे विच, ते उस किस्म दी उस कलश रूपी यह इमारत बनाई जा रही है। तो हुण तुहानूं पता ही है जे कोई जिहड़ा हरिमंदर साहब की नकल करे ते होई है एक थां, देख लो उत्थे बिल्डिंगां रोकती है ना, बिल्कुल ये कहिंदे जिहड़ा है साडे जिहड़ा धर्म नूं हिंदू धर्म दियां लोकां दियां भावनावां नूं ठेस पहुंचाई जा रही है इस किस्म दे आकार दी, कलश दे आकार दी यह बना के, क्योंकि ये बंदा जिहड़े डेरे च है वो उहदे ते जिहड़े इल्जाम लगे, इल्जाम ही लगे जिहड़ी उहदे सजा भुगत रहा है वो रेप ते कतल दी भुगत रहा है। ये पवित्र जिहड़ी इमारत दा नमूना हुंदा है हिंदू, ये गल है तां सही कि कलश नूं बहुत पवित्र मन्निया जांदा है हिंदू धर्म दे विच। हुण राम रहीम ऐसे कम करदे ही है। पहला जिथों गल शुरू हुई सी उह गुरु गोबिंद सिंह जी दी जिहड़ी पोशाक आपां देखदे हां, उस तरह दी पोशाक जो अमृत संचार उहने जामे इंसान बना लिया सी। ये जान बुझ के हुंदा है, किवें हुंदा है ये निर्णय तुसी लै लोगे, लेकिन एक बार फिर हनीप्रीत ते ही डेरा चर्चा दे विच ने जिहदी कोई लोड़ नहीं। जां तुसी इन्ने क्रिएटिव होवो कोई नवीं गल करो, दूजे धर्मां चों इह क्यों इस तरह दा कुछ हो रहा है। हुण आओ आपां अगली खबर वल वधीए। अगली खबर जिहड़ी है उह 1984 दे विच इंदिरा गांधी दे कतल तो बाद सिखां दा, मासूम सिखां दा जो कतलेआम होया, इनोसेंट जिन्हां सी कि हो की गया, सानू मारिया क्यों जा रहा है, साडे गलां च टायर क्यों पा के अग लाई जा रही है, उस वेले दी गल करदे हां। नवंबर दी, नवंबर दे विच बड़े सिखां नूं मारिया। ये कहा जाता है कि दिल्ली तो 50 किलोमीटर दूर अरावली
ਪਹਾੜੀਆਂ ਦੇ ਵਿੱਚ ਬਹੁਤ ਸਾਰੀਆਂ ਲਾਸ਼ਾਂ ਸਿੱਖਾਂ ਦੀਆਂ ਲੈ ਗਏ ਉੱਥੇ ਔਰ ਲੈ ਕੇ ਵੀ ਸਰਕਾਰੀ ਸਰਪ੍ਰਸਤੀ ਵਿੱਚ ਗਏ ਲੋਕ ਉਹਨਾਂ ਨੂੰ ਉੱਥੇ ਜਾ ਕੇ ਕੈਮੀਕਲਸ ਨਾਲ ਡੀਜ਼ਲ ਨਾਲ ਪੈਟਰੋਲ ਪਾ ਕੇ ਉਹਨਾਂ ਨੂੰ ਉੱਥੇ ਸਾੜਿਆ ਗਿਆ ਅਰਾਈਵਲ ਦੀਆਂ ਪਹਾੜੀਆਂ ਦੇ ਵਿੱਚ ਤੇ ਇਹ ਗੱਲ ਜਿਹੜਾ ਹੈ ਦੋਸ਼ ਲੱਗਦਾ ਦਾਅਵਾ ਕੀਤਾ ਜਾਂਦਾ ਆਲ ਇੰਡੀਆ ਸਿੱਖ ਕਾਨਫਰੰਸ ਬੱਬਰ ਦਾ ਪ੍ਰਧਾਨ ਹੈ ਗੁਰਚਰਨ ਸਿੰਘ ਬੱਬਰ ਇੱਕ ਦੋ ਕਿਤਾਬਾਂ ਵੀ ਲਿਖੀਆਂ ਬੇਸਿਕਲੀ ਪੱਤਰਕਾਰ ਹੈ ਇਹ ਉਹੀ ਪੱਤਰਕਾਰ ਹੈ ਜਿਸਨੇ ਕਿਸਾਨ ਅੰਦੋਲਨ ਦੇ ਟਾਈਮ ਇੱਕ ਲੋਕਾਂ ਚ ਬੜੀ ਕਨਫਿਊਜ਼ਨ ਕ੍ਰੀਏਟ ਕਰਤੀ ਸੀ ਜੀ ਐਕਸ਼ਨ ਹੋਣ ਵਾਲਾ ਇਹ ਇਹ ਉਹ ਬੰਦਾ ਹੈ ਤੋ ਗੁਰਚਰਨ ਸਿੰਘ ਬੱਬਰ ਲੈ ਗਿਆ ਉੱਥੇ ਤੇ ਗੁਰਦੁਆਰਾ ਮਜਨੂ ਘਾਟ ਟਿੱਲਾ ਤੋਂ ਉੱਥੇ ਚੱਲੇ ਤੇ ਪਹੁੰਚ ਕੇ ਰੱਬ ਦੀਆਂ ਪਹਾੜੀਆਂ ਚ ਇਹਨੇ ਕੀਤੀ ਅਰਦਾਸ ਤੇ ਇਹਦਾ ਇਹ ਕਹਿਣਾ ਹੈ ਕਿ ਸੱਜਣ ਕੁਮਾਰ ਜਗਦੀਸ਼ ਟਾਈਟਲਰ ਇਹ ਦੋਨਾਂ ਨਾਲ ਨਹੀਂ ਸਿੱਖਾਂ ਨੂੰ ਇਨਸਾਫ਼ ਮਿਲਣਾ ਸਿੱਖਾਂ ਨੂੰ ਇਨਸਾਫ਼ ਉਹਨੇ ਜਿਹੜੀ ਦੋ ਬੰਦਿਆਂ ਨੂੰ ਅਡਰੈਸ ਕੀਤੀ ਹੈ ਆਪਣੀ ਇਹ ਬੇਨਤੀ ਇੱਕ ਤਾਂ ਉਹ ਚੀਫ ਜਸਟਿਸ ਚੰਦਰਚੂੜ ਨੂੰ ਕਹਿੰਦੇ ਕਿ ਤੁਸੀਂ ਤੁਹਾਡੇ ਇਤਿਹਾਸ ਹੈ ਦੂਜਾ ਇਹ ਪੰਜਾਬ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਕਹਿੰਦੇ ਕਿ ਤੁਸੀਂ ਕੁਛ ਕਰ ਲਓ ਜੇ ਤੁਸੀਂ ਕਹਿ ਰਹੇ ਹੋ ਕਿ 40 ਸਾਲ ਹੋ ਗਏ ਤੇ ਵੀ 40 ਸਾਲਾਂ ਚ ਸਬੂਤ ਖਤਮ ਹੋ ਗਏ ਫਿਰ ਉਹਨਾਂ ਨੇ ਜਿਹੜਾ ਲੌਜਿਕ ਦਿੱਤਾ ਹੈ ਬੱਬਰ ਸਾਹਿਬ ਨੇ ਕਹਿੰਦੇ 700 ਸਾਲ ਪੁਰਾਣੇ ਗਿਆਨ ਵਾਪੀ ਮੰਦਿਰ ਦੇ ਤਾਂ ਸਬੂਤ ਤੁਸੀਂ ਲੱਭੀ ਜਾਂਦੇ ਹੋ ਇਹ 39-40 ਸਾਲ ਪਹਿਲਾਂ ਦੀ ਜਿਹੜੀ ਗੱਲ ਹੈ ਇਹਦੇ ਤੁਸੀਂ ਜਿਹੜਾ ਹੈ ਸਬੂਤ ਨਹੀਂ ਲੈ ਸਕਦੇ ਜਾਂਚ ਨਹੀਂ ਕਰ ਸਕਦੇ ਜਾਂ ਦੱਸੋ ਵੀ ਚਲੋ ਕਹਿੰਦਾ ਮੰਨ ਲੈਂਦੇ ਵੀ ਉੱਥੇ ਸਿੱਖਾਂ ਦੀਆਂ ਲਾਸ਼ਾਂ ਨਹੀਂ ਸਾੜੀਆਂ ਗਈਆਂ ਮੰਨ ਲੈਂਦੇ ਹੈ ਤੇ ਫਿਰ ਸਾਨੂੰ ਸਬੂਤ ਦਿਓ ਕਿ ਜਿਹੜੇ ਇੰਨੇ ਕਤਲ ਹੋਏ ਸੀ ਉਹ ਕਿੱਥੇ ਸੰਸਕਾਰ ਹੋਇਆ ਉਹਨਾਂ ਦਾ ਇਹ ਲੌਜਿਕ ਜਿਹੜਾ ਹੈ ਦਿੱਤਾ ਹੈ ਗੁਰਚਰਨ ਸਿੰਘ ਬੱਬਰ ਨੇ ਕੋਈ ਵੀ ਕਹੇ ਲੌਜਿਕ ਤੇ ਇਹਦੀ ਗੱਲ ਚ ਦਮ ਹੈ ਗੁਰਚਰਨ ਸਿੰਘ ਬੱਬਰ ਚ ਇਹ ਗੱਲ ਆਪਾਂ ਨੂੰ ਮੰਨਣੀ ਪਏਗੀ ਅਗਲੀ ਖਬਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਸੰਬੰਧਿਤ ਤੁਸੀਂ ਕਹੋਗੇ ਜੀ ਤੁਸੀਂ ਤਾਂ ਬੜੀਆਂ ਨੈਗੇਟਿਵ ਖਬਰਾਂ ਲੈਣੋ ਮੈਂ ਕੋਈ ਜਾ ਮੇਰੀ ਆਪਣੀ ਯੂਨੀਵਰਸਿਟੀ ਹੈ ਮੈਂ ਆਪਣੀ ਯੂਨੀਵਰਸਿਟੀ ਦੇ ਖਿਲਾਫ ਕੋਈ ਨੈਗੇਟਿਵ ਨਹੀਂ ਜਾਣ ਬੁੱਝ ਕੇ ਹਾਂ ਬਚਾਉਣ ਦੀ ਗੱਲ ਹਮੇਸ਼ਾ ਜ਼ਰੂਰ ਹੁੰਦੀ ਰਹੀ ਹੈ ਹੁਣ ਤੱਕ ਲੇਕਿਨ ਅੱਜ ਮੈਨੂੰ ਜਿਹੜੇ ਯੂਨੀਵਰਸਿਟੀ ਦੇ ਸਾਬਕਾ ਡੀਨ ਡਾਕਟਰ ਬਲਵੀਰ ਸਿੰਘ ਸੰਧੂ ਉਹ ਵੀ ਫਿਜਿਕਸ ਦੇ ਪ੍ਰੋਫੈਸਰ ਰਹੇ ਨੇ ਹੁਣ ਤਾਂ ਉਹ ਸਾਬਕਾ ਹੋ ਗਏ ਰਿਟਾਇਰ ਹੋ ਗਏ ਤੇ ਸਾਡੇ ਜਿਹੜੇ ਵਾਈਸ ਚਾਂਸਲਰ ਨੇ ਅਰਵਿੰਦ ਉਹ ਵੀ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਉਹ ਵੀ ਫਿਜਿਕਸ ਦੇ ਨੇ ਦੋਨਾਂ ਦਾ ਸਬਜੈਕਟ ਫਿਜਿਕਸ ਤੇ ਇੱਕ ਵਾਈਸ ਚਾਂਸਲਰ ਜਿਹੜਾ ਹੈ ਉਹ ਤੋਂ ਨੰਬਰ 2 ਦਾ ਹੁੰਦਾ ਡੀਨ ਅਕੈਡਮਿਕ ਕਿਸੇ ਵੀ ਯੂਨੀਵਰਸਿਟੀ ਚ ਇਹਨਾਂ ਨੇ ਮੈਨੂੰ ਕਿਹਾ ਕਹਿੰਦੇ ਤੁਸੀਂ ਜਦੋਂ ਵੀ ਗੱਲ ਕਰਦੇ ਹੋ ਤੁਸੀਂ ਕਹਿੰਦੇ ਹੋ ਜੀ ਸ਼ਰਾਣੀ ਮਿਲਦੀ ਆ ਜੀ ਜਿਹੜੇ ਆ ਤਨਖਾਹ ਨਹੀਂ ਮਿਲਦੀਆਂ ਉਹਨਾਂ ਨੇ ਇਹ ਦਾਅਵਾ ਕੀਤਾ ਕਹਿੰਦੇ ਜੀ ਇੱਕ ਤਾਂ ਸਾਰੇ ਜਿਹੜੇ ਪੈਨਸ਼ਨਰਸ ਨੇ ਉਹਨਾਂ ਨੂੰ ਪੈਨਸ਼ਨ ਕੋਈ ਡਿਊ ਨਹੀਂ ਪਾ ਦਿੱਤੀਆਂ ਗਈਆਂ ਕੱਲ ਹੀ ਚਲੋ ਚੰਗੀ ਗੱਲ ਹੈ ਦੂਜਾ ਉਹਨਾਂ ਨੇ ਜਿਹੜੀ ਗੱਲ ਕੀਤੀ ਕਹਿੰਦੇ ਜੀ ਜਿਹੜਾ 30 ਕਰੋੜ ਜਿਹਦਾ ਤੁਸੀਂ ਮੈਂ ਕਿਹਾ ਸੀ ਨਾ ਤੁਹਾਡੇ ਯਾਦ ਹੋ ਕਿ ਹਰਪਾਲ ਚੀਮਾ ਸਾਹਿਬ ਤੇ ਇਹਨਾਂ ਨੂੰ ਕਿ ਜੀ ਤੁਸੀਂ 30 ਕਰੋੜ ਜੇ ਤੁਹਾਨੂੰ ਦਿੱਤਾ ਮਹੀਨੇ ਦਾ ਪੰਜਾਬ ਸਰਕਾਰ ਨੇ ਫਿਰ ਟਾਈਮ ਤੇ ਤਨਖਾਹ ਤੇ ਪੈਨਸ਼ਨਾਂ ਦਿਓ ਇਹ ਕਹਿੰਦੇ ਨੇ ਜਿਹੜੀਆਂ ਪੈਨਸ਼ਨਾਂ ਨੇ ਉਹਦੇ ਲਈ ਨੀ 30 ਕਰੋੜ ਦਿੱਤਾ ਇਹ ਸਿਰਫ ਤਨਖਾਹਾਂ ਲਈ ਦਿੱਤਾ ਤੇ ਇਹਦੇ ਚੋਂ ਪੈਨਸ਼ਨ ਨਹੀਂ ਦਿੱਤੀ ਜਾ ਸਕਦੀ ਇਹ ਕਿਹਾ ਗਿਆ ਡਾਕਟਰ ਸੰਧੂ ਵੱਲੋਂ ਵੈਸੇ ਸੰਧੂ ਸਾਹਿਬ ਨੇ ਹੋਰ ਗੱਲਾਂ ਦੇ ਨਾਲ ਨਾਲ ਹਰਪਾਲ ਚੀਮਾ ਦਾ ਵੀ ਧੰਨਵਾਦ ਕੀਤਾ ਸਰਕਾਰ ਦਾ ਕਿ ਤੁਸੀਂ ਜਿਵੇਂ ਪ੍ਰੋਫੈਸਰ ਅਰਵਿੰਦ ਨੇ ਦੋ ਤਿੰਨ ਗੱਲਾਂ ਉਹਨਾਂ ਦੀਆਂ ਇਹ ਜ਼ਰੂਰ ਨੇ ਮੈਂ ਉਹਨਾਂ ਨੂੰ ਕਿਹਾ ਕਿ ਜੇ ਪੈਨਸ਼ਨਰਸ ਫਿਰ ਤਾਂ ਕੋਰਟ ਤੋਂ ਜਾਣ ਤੋਂ ਬਿਨਾਂ ਉਹ ਕਹਿੰਦੇ ਨਹੀਂ ਹੁਣ ਕਿਉਂਕਿ ਯੂਨੀਵਰਸਿਟੀ ਦੇ ਦਾਖਲੇ ਕਾਫੀ ਵੱਧ ਗਏ ਕਿਉਂਕਿ ਲਗਭਗ ਹਰ ਇੱਕ ਸਬਜੈਕਟ ਚ ਓਨਰਸ ਸ਼ੁਰੂ ਕਰਤੀ ਇਸ ਕਰਕੇ ਜਿਹੜਾ ਉਹ ਫੀਸਾਂ ਤੋਂ ਪੈਸਾ ਆਉਣਾ ਹੈ ਉਹਦੇ ਚੋਂ ਮਿਲਦੀਆਂ ਨੇ ਪਰ ਮੈਂ ਸਮਝਦਾ ਕਿ ਇਹ ਚੰਗੀ ਗੱਲ ਹੋਏਗੀ ਕਿ ਜੇ ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਹੁਣ ਯੂਨੀਵਰਸਿਟੀ ਮੁੜ ਲਈ ਵਿੱਚ ਰਹੇ ਨੇ ਸਿਸਟਮ ਤੇ ਅੱਜ
ਵੀ ਵਿੱਚ ਨੇ। ਇਸ ਕਰਕੇ ਮੈਂ ਸਮਝਦਾ ਕਿ ਜੋ ਉਹਨਾਂ ਨੇ ਧੰਨਵਾਦ ਕੀਤਾ, ਮੈਂ ਆਪਦੇ ਵੱਲੋਂ ਤਾਂ ਉਹਦੀ ਧੰਨਵਾਦ ਕਰੂੰ ਜਦੋਂ ਇਹ ਲੱਗੂਗਾ ਕਿ ਪੈਨਸ਼ਨਰ ਬਿਲਕੁਲ ਸੈਟਿਸਫਾਈ ਨੇ। ਪਰ ਜੇ ਜਿਹੜੀ ਗੱਲ ਉਹਨਾਂ ਕੀਤੀ ਹੈ ਤਾਂ ਚੰਗੀ ਹੈ, ਜਿਸ ਤਰੀਕੇ ਨਾਲ ਯੂਨੀਵਰਸਿਟੀ ਆਪਣੇ ਪੈਰਾਂ ਸਿਰ ਖੜੇ। ਇੱਕ ਖਬਰ ਲਈਏ, ਅਹਿਮਦਗੜ੍ਹ ਦੇ ਲਾਗੇ ਇੱਕ ਹੈ ਪਿੰਡ ਬ੍ਰਹਮਪੁਰ, ਉੱਥੋਂ ਦੀ ਇੱਕ ਕੁੜੀ ਹਰਪ੍ਰੀਤ ਕੌਰ, ਤਕਰੀਬਨ 33-34 ਸਾਲ ਦੀ ਉਹਦੀ ਉਮਰ, ਉਹ ਗਈ ਸੀ ਮਲੇਸ਼ੀਆ। ਅੱਜ ਕੱਲ੍ਹ ਪੰਜਾਬ ਤੋਂ ਤੁਹਾਨੂੰ ਪਤਾ ਹੀ ਹੈ, ਬਾਰ ਬਾਰ ਕਹਿਣ ਦੀ ਲੋੜ ਨਹੀਂ ਕਿ ਲੋਕ ਜਿਹੜਾ ਹੈ ਨੌਜਵਾਨ ਬਾਹਰ ਜਾਂਦੇ ਨੇ ਰੁਜ਼ਗਾਰ ਲਈ। ਇਹ ਵੀ ਗਈ, ਪੜ੍ਹੀ ਲਿਖੀ ਕੁੜੀ ਸੀ, ਤੇ ਉੱਥੇ ਉਹਨੂੰ ਮਿਲ ਗਿਆ ਮੁੰਡਾ ਇੱਕ ਸਿਮਰਨਜੀਤ ਸਿੰਘ। ਉਹ ਥੋੜਾ 2-3 ਸਾਲ ਤੋਂ ਛੋਟਾ ਸੀ, ਲੇਕਿਨ ਦੋਨਾਂ ਦੀ ਦੋਸਤੀ ਹੋ ਗਈ। ਦੋਨੇ ਪਹੁੰਚ ਗਏ ਇਹ ਅਮਰੀਕਾ। ਜਿਹੜੀ ਇਹ ਹਰਪ੍ਰੀਤ ਹੈ, ਕੁੜੀ ਕਾਫੀ ਐਕਟਿਵ ਹੈ, ਇਹਨੇ ਇੱਕ ਬਲੌਗ ਸ਼ੁਰੂ ਕੀਤਾ ਨਵਸਰਾਂ ਦੇ ਨਾਂ ਤੇ, ਉੱਥੇ ਵੀਡੀਓ ਪਾਉਂਦੀ ਸੀ। ਅੱਜ ਕੱਲ ਤੁਹਾਨੂੰ ਵੀ ਪਤਾ ਹੈ ਕਿ ਨਵੀਂ ਪੀੜ੍ਹੀ ਜਿਹੜੀ ਹੈ ਬਲੌਗਿੰਗ ਕਰਦੀ ਹੈ, ਬਹੁਤ ਜ਼ਿਆਦਾ ਟਰੈਵਲ ਦੇ ਬਲੌਗ ਪਾਪੂਲਰ ਨੇ ਔਰ ਪੈਸਾ ਬਹੁਤ ਹੈ। ਇੱਕ ਖਾਸ ਗੱਲ ਇਹ ਹੈ ਕਿ ਜਿਹੜੇ ਟ੍ਰੈਡੀਸ਼ਨਲ ਮੀਡੀਆ ਉਹਦੇ ਚ ਇੰਨਾ ਪੈਸਾ ਨਹੀਂ ਹੈ, ਤੇ ਜਿੰਨਾ ਪੈਸਾ ਜਿਹੜਾ ਹੈ ਯੂਟਿਊਬ ਜਾਂ ਬਲੌਗਿੰਗ ਦੇ ਵਿੱਚ ਹੈ ਉਹ ਲੋਕ ਅੰਦਰ ਨੂੰ ਜਾਂਦੇ ਨੇ। ਜੇ ਤੁਹਾਡੇ ਕੋਲ ਕੰਟੈਂਟ ਵਧੀਆ ਹੈ ਤਾਂ ਤੁਸੀਂ ਸੱਚਮੁੱਚੀ ਇਹਦੇ ਚੋਂ ਲੱਖਾਂ ਕਰੋੜਾਂ ਤੱਕ ਵੀ ਲੋਕ ਕਮਾ ਰਹੇ ਨੇ। ਇਹ ਕੁੜੀ ਵੀ ਉੱਧਰ ਚਲੇ ਗਈ। ਉਦੋਂ ਬਾਅਦ ਪਤਾ ਇਹ ਲੱਗਿਆ ਵੀ ਕੁੜੀ ਤੇ ਉਹਦਾ ਰੌਲਾ ਸਿਰਫ ਇਸ ਕਰਕੇ ਪੈ ਗਿਆ ਕਿ ਉਹ ਮੁੰਡਾ ਇਹਨੂੰ ਰੋਕਦਾ ਸੀ, ਇਹਨਾਂ ਨੇ ਵਿਆਹ ਕਰਾਉਣ ਤੋਂ ਪਹਿਲਾਂ ਝਗੜ ਪਏ। ਤੇ ਫਿਰ ਉੱਥੇ ਰੋਜ਼ ਵਿਲੇ ਦ ਬੈਸਟ ਫੀਲਡ ਬਾਲ ਦੇ ਵਿੱਚ ਬੁਲਾਇਆ ਤੇ ਇਸ ਕੁੜੀ ਤੇ ਉਹਨੇ ਗੋਲੀ ਮਾਰੀ ਤੇ ਉਸਨੂੰ ਮਾਰ ਦਿੱਤਾ। ਹੁਣ ਤੁਸੀਂ ਦੇਖੋ, ਦੋ ਪੰਜਾਬੀ ਇਹ ਹੈ ਕਿ ਇੱਕ ਜਿਹਨੇ ਵੱਡੀ ਹਾਲੇ ਤਰੱਕੀ ਦੀ ਰਾਹ ਤੇ ਸੀ, ਉਹਨੇ ਤਰੱਕੀ ਕਰਨੀ ਸੀ, ਤੇ ਦੂਜਾ ਬੰਦਾ ਜਿੰਨਾ ਕੁ ਪਤਾ ਲੱਗਿਆ ਉਹ ਟ੍ਰੈਡੀਸ਼ਨਲ ਸੋਚ ਥੋੜੀ ਰੱਖਦਾ ਸੀ ਕਿ ਮੈਂ ਨੀ ਤੈਨੂੰ ਇਹ ਕਰਨ ਦੇਣਾ। ਤੇ ਇਹ ਅਕਸਰ ਲੜਾਈ ਦਾ ਕਾਰਨ ਬਣਦੇ ਨੇ ਸਾਡੇ ਪੰਜਾਬੀਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ। ਖੈਰ, ਲੜਾਈ ਦੀ ਗੱਲ ਤਾਂ ਇੱਕ ਹੋਰ ਵੀ ਹੋਈ ਹੈ ਕਿ ਉਹਦੇ ਵੀਰ ਸਿੰਘ ਰੰਧਾਵਾ, ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਦੇ ਸਪੁੱਤਰ ਨੇ, ਉਹਨੇ ਇੱਕ ਪੰਜਾਬ ਯੂਨੀਵਰਸਿਟੀ ਦਾ ਮੁੰਡਾ ਕੁੱਟਿਆ ਤੇ ਉਹ ਹੁਣ ਉਹਨੂੰ ਕੁੱਟ ਕੇ ਧੱਕੇ ਨਾਲ ਸਮਝੌਤੇ ਦੀ ਗੱਲ ਹੋ ਰਹੀ ਸੀ। ਉਹ ਕਹਿੰਦਾ ਮੈਂ ਨੀ, ਉਹਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ ਮੈਂ ਨੀ ਕਹਿੰਦਾ ਸਮਝੌਤਾ ਕਰਨਾ, ਤੇ ਜਿੰਨਾ ਮਰਜ਼ੀ ਇਹ ਜਿਹੜਾ ਹੈ ਮੈਨੂੰ ਕਹੀ ਜਾਣ ਜਿਹੜੇ ਰੰਧਾਵਾ ਸਾਹਿਬ। ਖੈਰ, ਜਿਹੜੀ ਖਬਰ ਆਪਾਂ ਅਗਲੇ ਹਿੱਸੇ ਚ ਨੇ ਉਹਨਾਂ ਦੀਆਂ ਸੁਣ ਕੇ ਲੈਣੀਆਂ ਤਾਂ ਕਾਫੀ ਖਬਰਾਂ ਨੇ ਕਿਉਂਕਿ ਬ੍ਰੇਕ ਦਾ ਟਾਈਮ ਹੋ ਰਿਹਾ। ਇਸ ਕਰਕੇ ਮੈਂ ਤੁਹਾਨੂੰ ਦੱਸ ਦੇਣਾ, ਇੱਕ ਤਾਂ ਜਿਹੜਾ ਵਿਦੇਸ਼ ਨੂੰ ਜਾਣ ਦਾ ਰੁਝਾਨ ਹੈ ਉਹਦੇ ਚ ਥੋੜੀ ਜਿਹੀ ਤਬਦੀਲੀ ਆਈ ਹੈ, ਉਹ ਮੈਂ ਜਿਹੜਾ ਹੈ ਤੁਹਾਡੇ ਨਾਲ ਜ਼ਿਕਰ ਕਰੂੰਗਾ। ਕਿਸਾਨ ਅੰਦੋਲਨ ਦੀ ਅੱਜ ਗੱਲ ਨਹੀਂ ਕੀਤੀ, ਕਰਾਂਗੇ ਅਗਲੇ ਹਿੱਸੇ ਦੇ ਵਿੱਚ। ਪ੍ਰੀਤਮ ਸਿੰਘ ਦਾ ਸਸਕਾਰ ਲੌਂਗੋਵਾਲ ਜੀ ਦੀ ਮੌਤ ਹੋਈ ਸੀ ਕਰ ਦਿੱਤਾ ਗਿਆ। ਸਰਬਨ ਸਿੰਘ ਭੰਦੇਰ ਜੇਲ੍ਹ ਤੋਂ ਬਾਹਰ ਆ ਗਿਆ ਤੇ ਉਹ ਕਹਿ ਰਿਹਾ ਕਿ ਸਾਡੇ ਦਬਾਅ ਕਾਰਨ ਕੁਛ ਮੰਗਾਂ ਸਾਡੀਆਂ ਮੰਨੀਆਂ ਨੇ, ਬਾਕੀ ਲਈ ਅਸੀਂ ਲੜਾਈ ਲੜਦੇ ਰਹਾਂਗੇ। ਤੇ ਫਿਰ ਇੱਕ ਖਬਰ ਆਪਾਂ ਲੈਣੀ ਹੈ ਟਰੰਪ ਸਾਹਿਬ ਦੀ। ਰਾਸ਼ਟਰਪਤੀ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਟਰੰਪ ਸਾਹਿਬ ਜੇਲ੍ਹ ਰਹੇ ਔਰ ਭਾਵੇਂ 20 ਮਿੰਟ ਲਈ ਗਏ, ਲੇਕਿਨ ਪਹਿਲੇ ਅਮਰੀਕਾ ਦੇ ਰਾਸ਼ਟਰਪਤੀ ਬਣ ਗਏ ਜਿਹੜੇ ਜ਼ਮਾਨਤ ਤੇ ਬਾਹਰ ਆਏ। ਇਹ ਗੱਲ ਵੀ ਆਪਾਂ ਕਰਾਂਗੇ। ਇੱਕ ਫਿਰ ਆਪਾਂ ਜ਼ਿਕਰ ਕਰਾਂਗੇ ਡਿਟੇਲ ਦੇ ਵਿੱਚ, ਜੋ ਸੁਨੀਲ ਜਾਖੜ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਪੰਜਾਬ ਦੇ ਤੇ ਮਾਲਵਿੰਦਰ ਸਿੰਘ ਕੰਗ ਇੱਕ ਦੂਜੇ ਤੇ, ਜੋ ਉਹਨਾਂ ਨੇ ਅਸਲ ਦੇ ਵਿੱਚ ਕਿਹਾ ਸੀ ਸੁਨੀਲ ਜਾਖੜ ਸਾਹਿਬ ਨੇ ਕਿ 615 ਕਰੋੜ ਖਰਚੇ ਮੋਦੀ ਸਾਹਿਬ ਨੇ ਤੇ ਅਸੀਂ ਚੰਦ ਤੇ ਪਹੁੰਚ ਕੇ ਪੰਜਾਬ ਸਰਕਾਰ 750 ਕਰੋੜ ਰੁਪਇਆ ਇਸ਼ਤਿਹਾਰਾਂ ਤੇ ਖਰਚ ਰਹੀ ਹੈ, ਮੁਆਵਜ਼ਾ ਦੇ ਨਹੀਂ ਰਹੀ। ਤੇ ਕੰਗ ਸਾਹਿਬ ਨੇ ਫਿਰ ਕੱਲੀ ਕੱਲੀ ਗੱਲ ਗਿਣਾਈ ਕਿ 1980 ਕਰੋੜ ਖਰਚਿਆ ਤੁਸੀਂ ਚੰਦਰਯਾਨਾਂ ਤੇ ਬਾਕੀ ਜੋ ਪੈਸਾ ਖਰਚਿਆ ਮੋਦੀ ਸਾਹਿਬ ਨੇ, 8000 ਕਰੋੜ ਦਾ ਆਪਦਾ ਜਹਾਜ਼ ਲੈ ਲਿਆ, ਸਟੇਡੀਅਮ ਬਣਾ ਲਿਆ, ਸੱਸੋ, ਉਹ ਸਾਰੇ ਕੱਲੀ ਕੱਲੀ ਗੱਲ ਗਿਣਾਈ, ਉਹਦਾ ਜ਼ਿਕਰ ਕਰਾਂਗੇ। ਸੋ ਇਹ ਜਿਹੜੀ ਕੁਛ ਖਬਰਾਂ ਨੇ, ਹੋਰ ਖਬਰਾਂ ਨੇ। ਮੋਦੀ ਸਾਹਿਬ ਪਤਾ ਹੈ ਤੁਹਾਨੂੰ ਕਿ ਜਿਹੜਾ ਰੋਵਰ ਬਾਹਰ ਆ ਗਿਆ, ਜਿਹੜੇ
ਵਿਕਰਮ ਲੈਂਡਰ ਤੋਂ ਚੰਦ ਤੇ 8-10 ਕਿਲੋਮੀਟਰ ਚੱਲਿਆ ਵੀ ਹੈ। ਮੋਦੀ ਸਾਹਿਬ ਗ੍ਰੀਸ ਤੋਂ ਸਿੱਧਾ ਬੰਗਲੁਰੂ ਪਹੁੰਚੇ ਨੇ ਤੇ ਫਿਰ ਉਹ ਚੰਦਰਯਾਨ ਦੀ ਟੀਮ ਨਾਲ ਗੱਲਬਾਤ ਕਰਨਗੇ। ਇਹ ਬਿਲਕੁਲ ਤਾਜ਼ੀ ਖਬਰ ਹੈ, ਇਹਦਾ ਵੀ ਆਪਾਂ ਜ਼ਿਕਰ ਕਰਨਾ ਹੈ। ਆਸ਼ੂ ਤੇ ਈਡੀ ਪੈ ਗਈ ਤੇ ਆਸ਼ੂ ਦੀ ਧਰਮ ਪਤਨੀ ਕਹਿੰਦੀ ਮਮਤਾ ਆਸ਼ੂ ਅਸੀਂ ਡਰਦੇ ਨਹੀਂ, ਅਸੀਂ ਨਹੀਂ ਭਾਰਤੀ ਜਨਤਾ ਪਾਰਟੀ ਜਾਣਾ, ਜਿੰਨੀਆਂ ਮਰਜ਼ੀ ਈਡੀਆਂ ਪਾ ਦਿਓ। ਇਹਦੀ ਵੀ ਗੱਲ ਕਰਾਂਗੇ। ਔਰ ਰਾਜਾ ਵੜਿੰਗ ਨੇ ਨਸ਼ਿਆਂ ਦੇ ਮਾਮਲੇ ਚ ਜਲ ਕਿਹਾ, ਉਹ ਵੀ ਦੇਖਾਂਗੇ ਤੇ ਨਾਲ ਆਪਾਂ ਗੱਲ ਭਗਵੰਤ ਮਾਨ ਸਾਹਿਬ ਨੇ ਜਿਹੜਾ ਪੰਜਾਬ ਯੂਨੀਵਰਸਿਟੀ ਪਿੱਛੇ ਜੇ ਇਹਨਾਂ ਦੇ MLA ਨੂੰ ਉੱਥੇ ਮੁੰਡਿਆਂ ਨੇ ਭਜਾਇਆ ਸੀ, ਉੱਥੇ 48-52 ਕਰੋੜ ਰੁਪਏ ਹੋਸਟਲਾਂ ਦੀ ਜਾਰੀ ਕਰਨ ਦੀ ਗੱਲ ਵੀ ਆਪਾਂ ਕਰਨੀ ਹੈ ਤੇ ਨਾਲ ਆਪਾਂ ਗੱਲ ਪੰਜਾਬ ਉਹ ਪੰਜਾਬ ਪੰਜਾਬੀ ਯੂਨੀਵਰਸਿਟੀ ਜਿਹੜੀਆਂ ਸ਼ਾਹਮੁਖੀ ਚ ਜਿਹੜਾ ਲਿਪੀਅੰਤਰ ਕਰਨਾ ਹੈ ਉਹਦੇ ਬਾਰੇ ਵੀ ਜਿਹੜੀ ਗੱਲ ਆਈ ਹੈ ਉਹ ਵੀ ਆਪਾਂ ਦੇਖਾਂਗੇ। ਬਹੁਤ ਚੰਗਾ ਸਲਾਹ ਹੋਏਗਾ। ਲਿਪੀਅੰਤਰ ਇਹ ਹੈ ਕਿ ਆਪਾਂ ਜਿਹੜਾ ਪੰਜਾਬ ਹੈ ਆਪਣਾ ਸਭ ਤੋਂ ਵੱਡਾ ਦੇਖੋ, ਲਹਿਦਾ ਤੇ ਚੜ੍ਹਦਾ ਪੰਜਾਬ ਦੋਨਾਂ ਚ ਇੱਕੋ ਫਰਕ ਹੈ। ਪੰਜਾਬੀ ਉਹ ਵੀ ਬੋਲਦੇ ਨੇ, ਬੋਲਦੇ ਅਸੀਂ ਵੀ ਆ, ਲਿਖਣ ਚ ਸਾਡੀ ਸਕ੍ਰਿਪਟ ਸਾਡੀ ਲਿਪੀ ਗੁਰਮੁਖੀ ਹੈ, ਉਹਨਾਂ ਦੀ ਸ਼ਾਹਮੁਖੀ, ਤੇ ਉਹ ਇੱਕ ਵੱਡਾ ਬੈਰੀਅਰ ਹੈ ਜਿਹੜਾ ਦੂਰ ਹੋ ਸਕਦਾ। ਹੁਣ ਤਾਂ ਸਾਡੇ ਕੋਲ ਟੈਕਨੋਲੋਜੀ ਆ ਗਈ, ਉਹ ਕਿਤਾਬਾਂ ਜਿਹੜੀਆਂ ਸ਼ਾਹਮੁਖੀ ਚ ਕਰਨੀਆਂ ਨੇ ਉਹਦਾ ਵੀ ਫੈਸਲਾ ਹੋਇਆ। ਹੋਰ ਬਹੁਤ ਸਾਰੀਆਂ ਖਬਰਾਂ ਨੇ, ਜਿੰਨਾ ਵਕਤ ਮਿਲਿਆ ਆਪਾਂ ਅਗਲੇ ਹਿੱਸੇ ਚ ਮਤਲਬ ਦੂਜੇ ਹਿੱਸੇ ਚ ਡਿਸਕਸ ਕਰਾਂਗੇ। ਜਿਹੜਾ ਤੁਸੀਂ TV ਤੇ ਜੇ ਦੇਖਣਾ ਤਾਂ 10 ਵਜੇ, ਨਹੀਂ ਫਿਰ YouTube ਤੇ Facebook ਤੇ ਤੁਸੀਂ ਜੁੜੇ ਰਹਿ ਸਕਦੇ ਹੋ ਸਾਡੇ ਨਾਲ। ਦੇਖੋ ਗੱਲ ਇਹ ਹੈ ਕਿ ਇਹ ਜਿਹੜੀ ਇੱਕ ਦੂਜੇ ਦੀ ਮੁਕਾਬਲੇਬਾਜ਼ੀ ਹੁੰਦੀ ਹੈ ਨਾ ਸ਼ਬਦਾਂ ਦੀ, ਜੇ ਮੁੱਦਿਆਂ ਤੇ ਰਹੇ ਤੇ ਫਿਰ ਬਹੁਤ ਵਧੀਆ ਹੁੰਦੀ ਹੈ। ਦੁੱਖ ਇਸੇ ਗੱਲ ਦਾ ਕਿ ਮੁੱਦਿਆਂ ਦੀ ਬਜਾਏ ਨਿੱਜੀ ਬਹੁਤ ਹੁੰਦੀ ਹੈ ਇਹਨਾਂ ਦਿਨਾਂ ਚ, ਖਾਸ ਤੌਰ ਤੇ ਭਗਵੰਤ ਮਾਨ ਪਿਛਲੇ ਕਈ ਦਿਨਾਂ ਤੋਂ ਤਾਂ ਹੁਣ ਸ਼ਾਂਤੀ ਹੈ, ਨਹੀਂ ਤਾਂ ਸੁਖਬੀਰ ਬਾਦਲ, ਮਨਪ੍ਰੀਤ ਬਾਦਲ, ਨਵਜੋਤ ਸਿੱਧੂ, ਸੁਖਜਿੰਦਰ ਰੰਧਾਵਾ, ਕੈਪਟਨ ਅਮਰਿੰਦਰ ਸਿੰਘ ਕੋਈ ਛੱਡੇ ਹੀ ਨਹੀਂ, ਔਰ ਸਭ ਦੇ ਨਿੱਜੀ ਹਮਲੇ। ਨਿੱਜੀ ਹਮਲਿਆਂ ਦਾ ਸਿਆਸਤ ਚ ਕੀ ਮਤਲਬ, ਨਾ ਕੋਈ ਮਰਿਆਦਾ ਫਿਰ ਰਹਿੰਦੀ ਹੈ। ਹੁਣ ਜਦੋਂ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, ਜਦੋਂ ਮੁੱਦੇ ਤੇ ਗੱਲ ਕਰਦੇ ਹੋ, ਲੋਕ ਫਿਰ ਉਹਦੇ ਚ ਨਿਰਣਾ ਕਰਨ ਲਈ ਜਾਗਰੂਕ ਹੁੰਦੇ ਨੇ। ਜਿਵੇਂ ਹੁਣ ਸੁਨੀਲ ਜਾਖੜ ਸਾਹਿਬ ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਨੇ ਇੱਕ ਟਵੀਟ ਕੀਤਾ, ਅੱਜ ਕੱਲ ਟਵੀਟ ਕਹਿ ਦਿੰਦੇ ਆ, ਐਕਸ ਕੀਤਾ, ਕੀ ਕੀਤਾ ਐਕਸ ਦੇ ਵਿੱਚ, ਉਹ ਕਹਿੰਦੇ ਚੰਦਰਯਾਨ ਸਫਲ ਹੋ ਗਿਆ, ਦੇਸ਼ ਨੂੰ ਮੁਬਾਰਕ। ਨਰਿੰਦਰ ਮੋਦੀ ਦੀ ਸਰਕਾਰ ਨੇ 615 ਕਰੋੜ ਚੰਦਰਯਾਨ ਤੇ ਖਰਚੇ ਤੇ ਆਪਣਾ ਕਰ ਲਿਆ ਮਿਸ਼ਨ ਪੂਰਾ, ਔਰ ਪੰਜਾਬ ਸਰਕਾਰ ਕਹਿੰਦੇ ਇਦੋਂ ਦੁੱਗਣੀ, ਉਹਨਾਂ ਨੇ ਦੁੱਗਣੀ ਰਕਮ ਕਿਹਾ, ਦੁੱਗਣੀ ਰਕਮ ਇਸ਼ਤਿਹਾਰਬਾਜ਼ੀ ਤੇ ਖਰਚ ਰਹੀ ਹੈ। ਲੇਕਿਨ ਕਿਸਾਨ ਤਰਸ ਰਹੇ ਨੇ ਮੁਆਵਜ਼ੇ ਨੂੰ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ। ਹਾਲਾਂਕਿ ਉਹਨਾਂ ਨੇ ਇਹ ਗੱਲ ਨਹੀਂ ਕਹੀ ਕਿ ਕਿਸਾਨ ਮੰਗ 50,000 ਏਕੜ ਨੂੰ, ਸਰਕਾਰ ਦੇਣ ਨੂੰ ਫਿਰਦੀ ਸੀ 15,000, ਮਿਲ ਰਿਹਾ 6,800, ਉਹ ਵੀ 16 ਜ਼ਿਲ੍ਹਿਆਂ ਦੇ ਕੁਛ ਕਿਸਾਨਾਂ ਨੂੰ, ਤੇ ਜਿਹੜੇ ਕਪੂਰਥਲਾ ਵਰਗੇ, ਜਿਹੜੇ ਸੁਲਤਾਨਪੁਰ ਲੋਧੀ ਵਰਗੇ, ਉੱਥੇ ਕੋਈ ਪੈਸਾ ਨਹੀਂ ਜਾਰੀ ਹੋਇਆ, ਇਹ ਗੱਲ ਉਹਨਾਂ ਨੇ ਨਹੀਂ ਕਹੀ, ਫੈਕਟ ਇਹ ਹੈ। ਲੇਕਿਨ ਜਦੋਂ ਉਹਨਾਂ ਨੇ ਕਿਹਾ ਕਿ ਇਹ ਮੁਆਵਜ਼ੇ ਨੂੰ ਕਿਸਾਨ ਉਡੀਕ ਰਹੇ ਨੇ, ਮੋਦੀ ਸਾਹਿਬ ਨੇ ਇੰਨਾ ਕੰਮ ਕਰ ਲਿਆ, ਦੇਖੋ ਉੱਥੇ ਵੀ ਵੈਸੇ ਬੜਾ ਕੁਛ ਚੱਲਿਆ, ਲੋਕ ਜਦੋਂ ਚੰਦ ਤੇ ਗਏ ਸੀ ਉਦੋਂ ਵੀ ਕ੍ਰਿਟਿਸਿਜ਼ਮ ਸੀ, ਤੇ ਹੁਣ ਇਹ ਕਹਿਣਾ ਵੀ ਦੇਖੋ ਇੰਨਾ ਪੈਸਾ ਖਰਚ ਲਿਆ, ਤੇ ਹਾਂ ਇਹ ਤਾਂ ਹੋ ਸਕਦਾ ਹੈ ਜਦੋਂ 8,000 ਕਰੋੜ ਮੋਦੀ ਸਾਹਿਬ ਨੇ ਖਰਚੇ ਆਪਦੇ ਜਹਾਜ਼ ਤੇ, ਉਹ ਗੱਲ ਤੇ ਤਾਂ ਚਰਚਾ ਹੋ ਸਕਦੀ ਸੀ। ਪਰ ਮੈਂ ਕੱਲ ਇੱਕ ਦੇਖ ਰਿਹਾ ਸੀ ਜਵਾਬ, ਇੱਕ ਬੰਦੇ ਦਾ ਵਧੀਆ ਜਵਾਬ ਸੀ, ਉਹ ਕਹਿੰਦਾ ਭਾਈ ਜੇ ਵਿਗਿਆਨਿਕਾਂ ਨੇ ਇੰਨਾ ਕੁਛ ਕੀਤਾ ਤਾਂ ਪ੍ਰੇਰਨਾ ਵੀ ਮਿਲਦੀ ਹੈ, ਇਹ ਤਾਂ ਬੜਾ ਕੁਛ ਮਿਲਣਾ ਹੈ, ਲੋਕਾਂ ਦਾ ਮਾਨ ਉੱਚਾ ਹੋਇਆ, ਸਿਰ ਉੱਚਾ ਹੋਇਆ, ਗੌਰਵ ਵਧਿਆ, ਇਹ ਗੱਲਾਂ ਚਲੋ। ਹੁਣ ਇਹਦਾ ਜਵਾਬ ਦਿੱਤਾ ਹੈ ਮਾਲਵਿੰਦਰ ਸਿੰਘ ਕੰਗ ਨੇ, ਜਿਹੜਾ ਉਹਨਾਂ ਦਾ ਜਿਹੜਾ ਸੀ ਕਿ ਤੁਸੀਂ ਨਿਰੀਅ ਇਸ਼ਤਿਹਾਰਬਾਜ਼ੀ ਕਰਦੇ ਹੋ,
वो कहते जी पहला तो सुनो तुसी चंद्रयान दे, चंद्रयान दे तीन जिहड़ा 2008 मोदी साहब उदो हले आए नहीं सी, उस वेले पहला चंद्रयान गया 2008 च 386 करोड़ रुपए खर्चे। फिर ये जो आ गए मोदी साहब, इन्होंने 978 करोड़ जिहड़ा क्रैश हो गया सी, उतर नहीं सकया सी चंद्रयान टू, ते चंद्रयान तीन ते खर्चे 600 जिहड़ा है 16 करोड़ जिहड़ा कल चढ़िया उतरिया चंद ते। ये कहते चंद्रयान से 1980 करोड़ खर्चे, इन्होंने सिर्फ आंकड़ा दसाया। उस तो बाद अगर मोदी साहब के जोड़े आंकड़े दसे वो थोड़े लिए दिलचस्प होंगे। जोड़ा स्टेडियम बनाया मोदी स्टेडियम, जिदे दोनों अडानी ते अबानी उसका नाम भी होंगे, जो तुम बॉलिंग करते हो कि एंड तो बोलेंगे दोनों एंड अडानी ते अबानी वाले, 700 करोड़ खर्चे है उसे। पटेल की वो जी उच्ची मूर्ति लाई है सब तो 3000 करोड़ खर्चे है, जिहड़ा आपका जहाज बनाया 8000 करोड़ अमरीका के प्रेजिडेंट वर्गा जहाज। तो फिर जो प्रोजेक्ट चल, खैर बिस्टा प्रोजेक्ट चलो बखरी गल है, पर इन्होंने कहता 20000 करोड़, वो तो देश का है। तो जो खास गल ये चौंक खंग साहब की लोगों च आती है, वो कहते कारपोरेट नू मोदी साहब ने 10 लाख करोड़ का लोन राइट ऑफ किया, ये अपने आप च बहुत बड़ी गल है। तो किसानों नू कोई नहीं, उन्होंने ये तो बार बार गल उठेगी तो उठती है। तो हूँ वो कहते सानू कह रहे हो तुसी मुआवजे दे, यही पैसा जो मोदी आपदे ते खर्च रहे, जे विद्या बुनियादी ढांचे ते सिक्ख्या ते सेहत ते खर्च दे, ये कहते। फिर कहते मैं एक सवाल पूछता बालविंदर कंग, कहना कि 2022 तक किसानों की आमदन दुगनी होनी सी, होगी? सानू कहने कोई मुआवजा नहीं दिता। देखो दोनों गल्लां जिहड़ियां ने अपनी अपनी गल उन्होंने कहती, पर लोग जरूर इहदे च जागरूक होए कि सरकारां करदियां की, बिल्कुल इस तरह की वो गल होनी है। सरकारां दा हाल देखण वाला हुंदा है, मतलब अजकल जिहड़े आईएएस रहे ने, डीसी संगरूर रहे ने, हरकेश सिंह सिद्धू, वो सरपंची तो आईएएस तक दा, सरपंच तो डीसी तक दा अपना लिख रहे ने सफर। मैं जो पढ़ रहा सी मैं तो हैरान हो गया कि बादल साहब वर्गा बंदा एमएलए अपने नकई नू दे कहण ते, जिहड़ी खाद है डीएपी वो सहकारी सभावां तो कट के प्राइवेट कंपनी नू दे रहा सी, भावें कि हरकेश सिंह सिद्धू ने लिखा भी मैं हुक्म नहीं मनिया, पर सानू पता जरूर लगता है इस तरह भी ये कुछ सरकारां ये करदियां ने, कहदियां कुछ ने, करदियां कुछ ने। बिल्कुल इस तरीके नाल जदों जिहड़ा ऑपरेशन जिहनू साका नीला तारा कह दिंदे आ, उस तो पहला जिहड़े अकाली लीडरां ने, कोई प्रधानां ने, जिहड़े बड़े बड़े नौं ने, उन्हां ने चिट्ठियां सरकार नू लिखियां, वो भी अजकल सोशल मीडिया से घूम रही ने। यह जहा कुछ भी होंगे, लोग बड़े हैरान होंगे ने, लोग ये सच मनने तैयार नहीं कि ये चिट्ठी गुरचरण सिंह टोड़ा, ये चिट्ठी संत हरचंद सिंह लौंगल लिख भी सकता है, इस तरह दल्ला बनती ने। खैर आप अगे बढ़िए, अगली खबर है जी जिड़िया मैं जिक्र किया, विदेश हर एक अजकल जाना पता नहीं की जाणियां नूं होया है, उन्हां दा एम कोई बिरला ही हो, जिहड़ा कहो जी मैं डॉक्टर बनना, जो कहो जी मैं यूपीएससी तैयारी करनी है, आम तौर पर होंगे जी बस आईलैट्स करनी है, पता जाणा है। और यह नहीं कि कोई जिहड़े उधरों औखे ने, जिहड़े चंगे चंगे, मेरे एक दोस्त आईएएस ने, उन्हां दा इकलौता बेटा भी कनेडा, मैं उन्होंने कहा भी इहनूं की लोड़ सी, कहता जी न्याणे हटते ही नहीं, कहते पैसे से रहने नहीं, इस तरह के हालात बने हुए हैं। खैर वो मैं एक रिपोर्ट देख रहा सी, कहते जी रुझान बदल गया, वो की कहता है, कहते हुण जिहड़ियां कुड़ियां आईलैट्स कर जांदियां ने ते उह फिर रिश्ते लभदे ने, ये गल्लां मैरिज ब्यूरो जिहड़े मैनू भी इक मेरा कोई दर्शक वो मैरिज ब्यूरो चलाउंदा है, वो भी अक्सर दसदा है, वो जदों कुड़ी का किसी का स्टडी वीजा आ जाता है
फिर वो इश्तहार देंगे, फिर वो कह देंगे कि 25 लाख का पैकेज। इस तरह के इश्तहार है कि जेडे चार पान फर्क कर लेन, जिदे च स्टडी का खर्चा, ब्याह दियां रस्मां, रजिस्ट्रेशन का खर्चा, या खर्चा होर खर्चे, इस तरह पूरी लिस्ट होंगी। तो 18-19 साल की कुड़ी होंगी है, तो फिर मैरिज मैरिज या असली मैरिज, यह सारा कुछ लिखा होंगे। तो कई कुड़ियों का तो काम ही है भी उसे जाते होर बुला लाँगे, खर्चा पूरा करांगे। इस तरह का भी सिलसिला है। हुण 18 साल की कुड़ी नू किन्ना पता होंगे, ये अजकल जो इश्तहार छप रहे ना मैट्रिमोनियल उतों देख सकते हैं। फिर बदल के पहला जो विछोले वो नहीं रहे, हुण इमीग्रेशन एजेंट विछोले बन जाते हैं, आईलैस सेंटर वाले विछोले बन जाते हैं। उन्होंने आपका कमीशन लेना, वो कहते हैं तेनों मिला देने, मतलब वो बंदा आता है कि मैं बाहर भेज, मैं स्टेडियम भेज, वो कुड़ी दस दें भी आ कुड़ी जी जा रही है, यदा तू खर्चा कर दे, तो आपका कमीशन ले लेंगे। कि कुछ बदल गया सारा, बस असी कहने हैं कि पंजाब असी तो बाहर भजन फिरते हैं किसी ना किसी तरीके, ये कुछ चल है जो असी देखते हैं। खैर हूँ आप अगली खबर वाल वधीए। अगली खबर जी है किसान अंदोलन, एक बार तो थोड़ी जी ठल पै गई है किसान अंदोलन के मामले, किसानों ने छड़ता, सरबजीत सिंह बधेर भी बाहर आ गए इन्हों लीडर, तो दूजे पासे बंगा उधर मान लिया, 10 लाख देता नौकरी की गल कर ली, प्रीतम सिंह का संस्कार हो गया, थोड़ा जहा फॉर द टाइमिंग ठंडा हो गया। ये गल मैं सुन रहा जी सरबजीत सिंह बधेर जो बाहर आके गल कर रहा, बाकी मंगा कहते साड़िया स्टैंड कर दी ने, 50,000 करोड़ का पैकेज सरकार केंद्र का, 50,000 प्रति एकड़ इन्हों तो, 10 लाख बंदे का, पशु का 1 लाख, माइनिंग का अधिकार, करजा मुक्ति, MSP सर। मोर्चा खत्म नहीं होया, कहते मोर्चा असी जारी रखे, इस किस्म की गल जी है चल रही है। खैर आप जी गल करनी है, देखो गल यह है नैशनल खबर एक दो जो लै लीए, कभी इंटरनेशनल लै लीए। नैशनल खबर तो देखो मणिपुर यह मसला तो बड़ा है, ये वक्री गल है कि सरकार क्योंकि डबल इंजन की है, तो आपके इंजन उन्हें खिच खिच वड्डा इंजन छोटे इंजन को खिंची जाता है, नहीं तो हम इंजन साइड पर खड़ाया भी जा सकता सी। हूँ जो मणिपुर हिंसा के केस ने सुप्रीम कोर्ट ने कहा कि जी CBI की जांच कर रही है वह आप आसाम भेज दी, उसे सही तरीके नहीं जड़े होनी। खैर अगली खबर भी नैशनल इंटरनेशनल कह लो इसरो की, थोड़ा कहा कि चंद से हम सफलता पहुंच गए, उदू बाद फिर फोटो भी भेजती है, रोवर जड़ा है वह तो बहर आके घूमया और उन्हें जी 8-10 किलोमीटर मीटर अगे गया, फोटो भेजिया, यानी यही तो जी उतों की लोड़ है जोड़ा वह काम उन्होंने दिता सी। हाल की घड़ी वह चंद की सतह से बिल्कुल सफलता काम कर रहा है, फोटो भेज रहा है, सब ग्रीस तो सीधा पहुंचे। हालांकि ग्रीस के उन्होंने जिमें उन्हों का जनान च होया स्वागत, उन्होंने ट्वीट भी एक्स किया, फिर ट्वीट आ जाता है वो राही पंजाबी च कहा उन्होंने, उतों के सिखा ने जिस तरीके कहते मेरी इज्जत की है, उन्होंने प्रशंसा की है, सीधे उतरे तो फिर वह टीम नू मिलन चले गए। फिर एक खबर आप जी हर रोज जी चर्चा होंगी है सिख हल्के दोनों कमेटियां की, दोनों की खबर है अज श्रोमणी गुरद्वारा प्रबंधक कमेटी अमृतसर की भी हरियाणा कमेटी की भी। हूँ ये है कि पहला तो आप जी श्रोमणी गुरद्वारा प्रबंधक कमेटी दिड़िया चोणा 12 साल तो नहीं हुई, वो मामले च लगातार मंग भी की जा रही है और जी कानूनी चाराजोई भी की जा रही है। हूँ वो की है कि पटीशन पाई गई पंजाब के हरियाणा हाई कोर्ट के जी ये वोटर सूची नहीं बना रहे, तो फिर नोटिस जारी किया कोर्ट ने पंजाब में तो UT को कि तुसी जिहड़ी गुरद्वारा
ਚੋਣ ਕਮਿਸ਼ਨ ਹੈ ਉਹਦੀ ਲਈ ਤੁਸੀਂ ਆਪਣੀ ਵੋਟਰ ਸੂਚੀ ਜਿਹੜੀ ਆ ਉਹ ਤਿਆਰ ਕਰੋ। ਇਹ ਤਾਂ ਹੋਣਾ ਚਾਹੀਦਾ, ਬੜੀ ਵੱਡੀ ਮੰਗ ਹੈ ਇਹ। ਤੇ ਦੂਜਾ ਜਿਹੜੀ ਹੈ ਉਹ ਖਬਰ ਸ਼੍ਰੋਮਣੀ ਕਮੇਟੀ ਜਿਹੜੀ ਪ੍ਰਬੰਧਕ ਕਮੇਟੀ ਹਰਿਆਣਾ ਦੀ, ਅਸਲ ਦੇ ਵਿੱਚ ਹੋਇਆ ਇਹ ਸੀ ਕਿ 14 ਅਗਸਤ ਨੂੰ ਪੰਜੋਖੜਾ ਸਾਹਿਬ ਦੇ ਵਿੱਚ ਇੱਕ ਮੀਟਿੰਗ ਦੇ ਵਿੱਚ ਬਲਜੀਤ ਸਿੰਘ, ਸੰਤ ਬਲਜੀਤ ਸਿੰਘ ਦਾਦੂਵਾਲ ਤੇ ਗੁਰਵਿੰਦਰ ਸਿੰਘ ਧਵੀਜਾ ਜਿਹੜੇ ਜਨਰਲ ਸਕੱਤਰ, ਇਹਨਾਂ ਨਾਲ ਮਹੰਤ ਕਰਮਜੀਤ ਸਿੰਘ ਦਾ ਧੜਾ ਜਿਹੜਾ ਕਿ ਪ੍ਰਧਾਨ ਨੇ ਅੱਜ ਕੱਲ੍ਹ, ਉਹਨਾਂ ਨਾਲ ਕਿਹਾ ਜਾਂਦਾ ਹੈ ਜਿਹੜੀ ਵੀਡੀਓ ਵਾਇਰਲ ਹੋਈ ਹੈ ਜਾਂ ਕੀਤੀ ਹੈ ਗਾਲੀ ਗਲੋਚ ਦਾ, ਉੱਥੇ ਇਲਜ਼ਾਮ ਇੱਕ ਦੂਜੇ ਤੇ ਲੱਗਦਾ ਹੈ। ਹਾਲਾਂਕਿ ਦਾਦੂਵਾਲ ਸਾਹਿਬ ਇਹ ਕਹਿੰਦੇ ਨੇ ਕਿ ਇਹ ਇੱਕ ਤਾਂ ਨੌਕਰੀਆਂ ਇਹਨਾਂ ਨੇ ਗਲਤ ਬੰਦਿਆਂ ਨੂੰ ਦਿੱਤੀਆਂ, ਦੂਜੀਆਂ ਦੋ ਤਿੰਨ ਐਟਮਾਂ ਐਸੀਆਂ ਸੀ ਜਿਹੜੀ ਅਸੀਂ ਇਹਦਾ ਵਿਰੋਧ ਕੀਤਾ ਸੀ, ਇਹ ਸਾਰਾ ਕੁਝ ਚੱਕ ਕੇ ਜਮੁਨਾ ਨਗਰ ਲੈ ਕੇ ਜਾਣਾ ਚਾਹੁੰਦੇ ਸੀ। ਚਲੋ ਜੋ ਵੀ ਹੋਇਆ ਅਕਾਲ ਤਖਤ ਸਾਹਿਬ ਤੇ ਗੱਲ ਪਹੁੰਚੀ ਸੀ। ਹੁਣ ਅਕਾਲ ਤਖਤ ਸਾਹਿਬ ਨੇ ਇਹ ਕਿਹਾ ਕਿ ਅਸੀਂ ਇੱਕ ਕਮੇਟੀ ਬਣਾ ਰਹੇ ਹਾਂ ਔਰ ਉਹ ਕਮੇਟੀ ਜਿੰਨਾ ਚਿਰ ਆਪਣਾ ਰਿਪੋਰਟ ਨਹੀਂ ਦਿੰਦੀ ਉਹਨਾਂ ਚਿਰ ਹਰਿਆਣਾ ਦੇ ਸਾਰੇ ਪ੍ਰਬੰਧਕਾਂ ਨੂੰ ਇਹ ਆਦੇਸ਼ ਜਾਂਦਾ ਹੈ ਅਕਾਲ ਤਖਤ ਸਾਹਿਬ ਵੱਲੋਂ ਕਿ ਤੁਸੀਂ ਕੋਈ ਵੀ ਮੀਟਿੰਗ ਨਹੀਂ ਕਰੋਗੇ। ਸੋ ਦੇਖੋ ਕੀ ਬਣਦਾ ਹੈ। ਤੇ ਬਾਕੀ ਪੰਜਾਬ ਦੇ ਵਿੱਚ ਪਿੰਡਾਂ ਦੇ ਲਈ ਮਿੰਨੀ ਬੱਸ ਜਿਹੜੀ ਸੇਵਾ ਉਹ ਦੁਬਾਰਾ ਸ਼ੁਰੂ ਹੋ ਰਹੀ ਹੈ ਪੰਜਾਬ ਸਰਕਾਰ ਵੱਲੋਂ, ਔਰ ਚੰਗੀ ਗੱਲ ਇਹ ਹੈ, ਕਿਹਾ ਇਹ ਗਿਆ ਕਿ ਬੇਰੁਜ਼ਗਾਰ ਨੌਜਵਾਨਾਂ ਨੂੰ ਅਸੀਂ ਦੇਵਾਂਗੇ ਲਾਇਸੈਂਸ ਵਿੱਚ ਪਰਮਿਟ ਜਿਹਨੂੰ ਕਹਿੰਦੇ ਨੇ, ਚੰਗੀ ਗੱਲ ਹੈ। ਭਾਖੜਾ ਦੇ ਵਿੱਚ ਜਿਹੜਾ ਪਾਣੀ ਹੈ ਉਹ 1673.91 ਫੁੱਟ ਪਹੁੰਚ ਗਿਆ, ਜਾਨੀ ਕਿ ਫਿਰ ਵੱਧ ਰਿਹਾ ਹੈ। ਤੇ ਫਿਰ ਆਪਾਂ, ਮੈਂ ਡਰਾ ਨਹੀਂ ਰਿਹਾ, ਖਤਰਾ ਵੱਧ ਰਿਹਾ ਹੈ ਜਿਸ ਤਰੀਕੇ ਨਾਲ ਪਾਣੀ ਵੱਧ ਰਿਹਾ ਹੈ। ਇਹ ਤਾਂ ਬਸ ਇਹ ਤਾਂ ਡਿਪੈਂਡ ਕਰਦਾ ਹੈ ਕਿ ਜੀ ਉੱਥੇ ਜਿਹੜਾ ਹੈ ਪਹਾੜਾਂ 'ਚ ਵੀ ਘੱਟ ਪਵੇ ਤਾਂ ਜਿਹੜਾ ਹੈ ਇਹ ਗੱਲ ਬਣੂਗੀ। ਬਾਕੀ ਜਿਹੜਾ ਜਿੱਥੇ ਜਿੱਥੇ ਜਿਹੜੇ ਹੜ ਆਏ ਨੇ ਨਾ, ਕਿਉਂਕਿ ਮੈਂ ਤਾਂ ਖੁਦ ਹੈ, ਹੜ ਦਾ ਮਤਲਬ ਇਹ ਨਹੀਂ ਕਿ ਜੀ ਹੜ ਆ ਕੇ ਚਲਿਆ ਗਿਆ, ਪਾਣੀ ਉਤਰ ਗਿਆ। ਇਹਦੇ ਬੜੇ ਲੰਬੇ ਸਮੇਂ ਤੱਕ ਆਫਟਰ ਇਫੈਕਟਸ ਹੁੰਦੇ ਨੇ, ਜੋ ਨੁਕਸਾਨ ਹੁੰਦਾ ਉਹਨੂੰ ਇਮੀਡੀਏਟ ਨਹੀਂ ਉਹਦੀ ਅਸੈਸਮੈਂਟ ਹੁੰਦੀ। ਖੈਰ, ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਕਰਨਾ ਪੈਣਾ ਕਿਉਂਕਿ ਮੈਨੂੰ ਇਸ਼ਾਰਾ ਹੋ ਗਿਆ ਸਟੂਡੀਓ ਵੱਲੋਂ ਕਿ ਵਕਤ ਹੋ ਗਿਆ। ਸੋ ਕੱਲ੍ਹ ਸਵੇਰੇ ਖਬਰ ਤੇ ਨਜ਼ਰ ਰਜਿੰਦਰ ਕੁਮਾਰ ਸ਼ੋਅ ਦੇ ਵਿੱਚ ਫਿਰ ਮਿਲਾਂਗੇ। ਹੁਣ ਲੈਂਦੇ ਹਾਂ ਇੱਥੋਂ ਤੋਂ ਆਗਿਆ। ਬਹੁਤ ਬਹੁਤ ਸ਼ੁਕਰੀਆ। ਖਬਰ ਤੇ ਨਜ਼ਰ।